ਆ ਦੋਸਤੋ ਇੱਕ ਕਵਿਤਾ ਹਾਜ਼ਰ ਹੈ ਏ ਵਿਗਿਆਨੀ ਏ ਵਿਗਿਆਨੀ ਜੇ ਤੇਰਾ ਵਿਗਿਆਨ ਸਿਰਫ ਤੇਰੇ ਹੀ ਹੱਥ ਵਿੱਚ ਬਣ ਜਾਣਾ ਏ ਖੇਡ ਖਡਾਉਣਾ ਏ ਵਿਗਿਆਨੀ ਜੇ ਤੇਰਾ ਵਿਗਿਆਨ ਸਿਰਫ ਤੇਰੇ ਹੀ ਹੱਥ ਵਿੱਚ ਬਣ ਜਾਣਾ ਏ ਖੇਡ ਖਡਾਉਣਾ ਲੋਕ ਭਲੇ ਦੇ ਕੰਮ ਨਹੀਂ ਆਉਣਾ ਤਾਂ ਫਿਰ ਤੇਰਾ ਮੇਰਾ ਰਾਹ ਵੱਖਰਾ ਵੱਖਰਾ ਜੇ ਤੇਰੇ ਵਿਗਿਆਨ ਸਿਰਫ ਹਥਿਆਰ ਬਣਾਉਣੇ ਜੇ ਤੇਰੇ ਵਿਗਿਆਨ ਸਿਰਫ ਹਥਿਆਰ ਬਣਾਉਣੇ ਜੋ ਹਾਕਮ ਦੇ ਕੰਮ ਨਾ ਆਉਣੇ ਲੋਕ ਸ਼ਕਤੀਆਂ ਕੁਚਲਣ ਖਾਤਰ ਜਾਂ ਫਿਰ ਸਰਹੱਦ ਬਣੇ ਬਹਾਨਾ ਪਰਨ ਗਰੀਬ ਲੋਕ ਹਰਜਾਨਾ ਤਾਂ ਫਿਰ ਤੇਰਾ ਮੇਰਾ ਰਸਤਾ ਵੱਖਰਾ ਵੱਖਰਾ ਜੇ ਤੇਰੇ ਵਿਗਿਆਨ ਦੇ ਹੱਥੋਂ ਜੇ ਤੇਰੇ ਵਿਗਿਆਨ ਦੇ ਹੱਥੋਂ ਧਰਤੀ ماں ਦੇ ਨਕਸ਼ ਵਿਗੜਨੇ ਅੰਬਰ ਲੀਰੋ ਲੀਰ ਪਾਟਣਾ ਸਾਗਰ ਵਿੱਚ ਤਰਥੱਲੀ ਮਚਣੀ ਪਾਉਣਾ ਦੇ ਵਿੱਚ ਜ਼ਹਿਰ ਪਸਰਨਾ ਬਿਰਖ ਬਰੂਟੇ ਮੁਰਝਾਉਣੇ ਨੇ ਤਾਂ ਫਿਰ ਤੇਰਾ ਮੇਰਾ ਰਾਹ ਹੁ ਵੱਖਰਾ ਵੱਖਰਾ ਜੇ ਤੇਰੇ ਵਿਗਿਆਨ ਚ ਦਮ ਹੈ ਜੇ ਤੇਰੇ ਵਿਗਿਆਨ ਚ ਦਮ ਹੈ ਮੇਰੀ ਮਾਂ ਦੇ ਅਥਰੂਆਂ ਚੋਂ ਵੇਖ ਪਰਖ ਲੈ ਕਿਹੜੇ ਦੁੱਖ ਤੇ ਕਿਹੜੇ ਮੌਸਮ ਮਾਂ ਦੀ ਕਮਰ ਕਮਾਨ ਬਣਾਈ ਭੈਣ ਮੇਰੀ ਦੇ ਸੁਖਨੋ ਅਧੂਰੇ ਲੱਭ ਕੇ ਦੱਸ ਤੂੰ ਕਿਸ ਤੇ ਕਾਰਨ ਹੋਏ ਨਾ ਪੂਰੇ ਧੀ ਮੇਰੀ ਹਟਕੋਰੇ ਭੜ ਕੇ ਕਿਉਂ ਰੋਂਦੀ ਹੈ ਇਸ ਧਰਤੀ ਦੀ ਹਰ ਧੀ ਅੱਖੋਂ ਦਰਦ ਪੁਰੂਚੀ ਰਤ ਕਿਉਂ ਚੁੰਦੀ ਜੇ ਤੇਰੇ ਵਿਗਿਆਨ ਨੇ ਕੁੜੀਆਂ ਚਿੜੀਆਂ ਨੂੰ ਹੀ ਪੱਠ ਵਿੱਚ ਤਾਉਣਾ ਹੈ ਮਾਵਾਂ ਨੂੰ ਫਿਕਰਾਂ ਦੇ ਚੁੱਲ੍ਹੇ ਅੰਦਰ ਡਾਉਣਾ ਹੈ ਤਾਂ ਫਿਰ ਤੇਰਾ ਮੇਰਾ ਰਸਤਾ ਵੱਖਰਾ ਵੱਖਰਾ ਜੇ ਤੇਰੇ ਵਿਗਿਆਨ ਨੇ ਕੁੜੀਆਂ ਚਿੜੀਆਂ ਨੂੰ ਹੀ ਪੱਠ ਵਿੱਚ ਤਾਉਣਾ ਹੈ ਮਾਂ ਨੂੰ ਫਿਕਰਾਂ ਦੇ ਚੁੱਲ੍ਹੇ ਦੇ ਅੰਦਰ ਡਾਉਣਾ ਹੈ ਤਾਂ ਫਿਰ ਤੇਰਾ ਮੇਰਾ ਰਸਤਾ ਵੱਖਰਾ ਵੱਖਰਾ ਹੇ ਵਿਗਿਆਨੀ ਆਪਣੇ ਤੂੰ ਵਿਗਿਆਨ ਦੀ ਅੰਨੇ ਸੁਰੰਗ 'ਚ ਵੜਿਆ ਮੁੜਿਆ ਘਰ ਨੂੰ ਵੇਖ ਕਿਵੇਂ ਆਉ ਸੂਰਜ ਚੜਿਆ ਹੇ ਵਿਗਿਆਨੀ ਆਪਣੇ ਤੂੰ ਵਿਗਿਆਨ ਦੀ ਅੰਨੀ ਸੁਰੰਗ ਚ ਵੜਿਆ ਮੁੜਿਆ ਘਰ ਨੂੰ ਵੇਖ ਕਿਵੇਂ ਉਹ ਸੂਰਜ ਚੜਿਆ ਚਿੱਟੇ ਦਿਨ ਦੀ ਨਗਨ ਹਕੀਕਤ ਰੰਗਲੀ ਐਨਕ ਲਾ ਕੇ ਪਹਿਲਾਂ ਨੰਗੀ ਅੱਖੇ ਨਿਰਖ ਪਛਾਣ ਜੇ ਨਾ ਅਜ ਤੂੰ ਫਰਕ ਪਛਾਤਾ ਹੋ ਜੂ ਘਾਣ ਜੀਵਨ ਦੇ ਵਰਤਾਰੇ ਨੂੰ ਤੂੰ ਆਪਣੇ ਨਾਲੋਂ ਵੱਖਰਾ ਨਾ ਕਰ ਜੀਵਨ ਦੇ ਵਰਤਾਰੇ ਨੂੰ ਤੂੰ ਆਪਣੇ ਨਾਲੋਂ ਵੱਖਰਾ ਨਾ ਕਰ ਆਪਣੇ ਸਾਈ ਕੋਲੋਂ ਇੰਨਾ ਵੀ ਤਾਂ ਨਾ ਡਰ ਫਿਰ ਵੀ ਜੇ ਤੂੰ ਭਰਮ ਜਖੜਿਆ ਆਪਣੇ ਲੋਕਾਂ ਵੱਲ ਪਿੱਠ ਕਰਕੇ ਤੁਰਦੇ ਰਹਿਣਾ ਤਾਂ ਹੁਣ ਸੁਣ ਲੈ ਮੇਰਾ ਕਹਿਣਾ ਤੇਰਾ ਮੇਰਾ ਰਸਤਾ ਵੱਖਰਾ ਵੱਖਰਾ ਰਹਿਣਾ ਤੂੰ ਆਪਣੇ ਵਿਗਿਆਨ ਚ ਮਾਂ ਦੀ ਲੋਰੀ ਭਰ ਲੈ ਤੂੰ ਆਪਣੇ ਵਿਗਿਆਨ ਚ ਮਾਂ ਦੀ ਲੋਰੀ ਭਰ ਲੈ ਚિત੍ਰਕਾਰ ਤੋਂ ਰੰਗ ਉਧਾਰੇ ਬੰਸਰੀਆਂ ਤੋਂ ਹੋਕਾਂ ਲੈ ਲੈ ਤੂੰ ਵੀ ਤੋ ਟੁਣਕਾ ਨਿਰੰਤਰ ਇਹ ਵਿਗਿਆਨ ਜਿਉਂਦਾ ਕਰ ਲੈ ਤੂੰ ਆਪਣੇ ਵਿਗਿਆਨ ਚ ਮਾਂ ਦੀ ਲੋਰੀ ਭਰ ਲੈ ਚਿਤ੍ਰਕਾਰ ਤੋਂ ਰੰਗ ਉਧਾਰੇ ਬੰਸਰੀਆਂ ਤੋਂ ਹੋਕਾਂ ਲੈ ਲੈ ਤੂੰ ਵੀ ਤੂੰ ਟੁਣਕਾ ਨਿਰੰਤਰ ਇਹ ਵਿਗਿਆਨ ਜਿਉਂਦਾ ਕਰ ਲੈ ਨਿੱਕੇ ਬਾਲਾਂ ਤੋਂ ਕਿਲਕਾਰੀ ਜਿਉਂਦੇ ਰੰਗਾਂ ਦੀ ਪਿਛਕਾਰੀ ਅੰਬਰ ਚੋਂ ਸਤ ਰੰਗ ਦੀ ਲੀਲਾ ਲੈ ਕੇ ਪੀਂਗ ਚੜ ਹਵਾ ਵਿੱਚ ਤਰ ਲੈ ਨਿੱਕੇ ਬਾਲਾਂ ਤੋਂ ਕਿਲਕਾਰੀ ਜਿਉਂਦੇ ਰੰਗਾਂ ਦੀ ਪਿਛਕਾਰੀ ਅੰਬਰ ਚੋਂ ਸਤਰੰਗੀ ਲੈ ਕੇ ਪੀਂਗ ਚੜ ਹਵਾ ਵਿੱਚ ਤਰ ਲੈ ਵਰਲਬ ਦੀ ਮੁਟਿਆਰ ਦੀ ਧੜਕਣ ਗੱਭਰੂ ਦੇ ਸਾਹਾਂ ਦੀ ਤੜਪਣ ਵਰ ਦੀ ਧਰਤੀ ਉੱਪਰ ਵਰਜਾ बनके किणमिण वरलब्ਬ ਦੀ ਮੁਟਿਆਰ ਦੀ ਧੜਕਣ ਗੱਭਰੂ ਦੇ ਸਾਹਾਂ ਦੀ ਤੜਪਣ ਤਪ ਦੀ ਧਰਤੀ ਉੱਪਰ ਵਰਜਾ ਬਣ ਕੇ ਕਿਣਮਣ ਫਿਰ ਤੇਰਾ ਤੇ ਮੇਰਾ ਰਸਤਾ ਇੱਕ ਹੋ ਸਕਦਾ ਹੈ ਹੀ ਵਿਗਿਆਨੀ ਜੇ ਤੇਰਾ ਵਿਗਿਆਨ ਸਿਰਫ ਤੇਰੇ ਹੀ ਹੱਥ ਵਿੱਚ ਬਣ ਜਾਣਾ ਹੈ ਖੇਡ ਖਡਾਉਣਾ ਲੋਕ ਭਲੇ ਦੇ ਕੰਮ ਨਹੀਂ ਆਉਣਾ ਤਾਂ ਫਿਰ ਤੇਰਾ ਮੇਰਾ ਰਾਹ ਹੁਣ ਵੱਖਰਾ ਵੱਖਰਾ شکریہ